ਪੰਜਾਬ ਸਰਕਾਰ ਵੱਲੋਂ ਰੋਪੜ ਥਰਮਲ ਪਲਾਂਟ ਦੇ 2 ਯੂਨਿਟ ਬੰਦ ਕਰਨ ਦਾ ਫੈਸਲਾ ਕੀਤਾ ਗਿਆ, ਜਿਸ ਤੋਂ ਬਾਅਦ ਥਰਮਲ ਕਰਮਚਾਰੀਆਂ ਦਾ ਰੋਸ ਧਰਨਾ ਜਾਰੀ ਹੈ। ਰੋਪੜ ਦੇ ਨੂਹੋਂ ਦੀ ਸਬਜ਼ੀ ਮੰਡੀ ਵਿੱਚ ਥਰਮਲ ਯੂਨੀਅਨ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਦੌਰਾਨ ਵੱਖ ਵੱਖ ਜਥੇਬੰਦੀਆਂ ਨੇ ਵੀ ਉਹਨਾਂ ਦਾ ਸਾਥ ਦਿੱਤਾ। ਇਸ ਦੌਰਾਨ ਥਰਮਲ ਲੇੜੇ ਆਪਣਾ ਕਾਰੋਬਾਰ ਕਰਨ ਵਾਲੇ ਦੁਕਾਨਦਾਰਾਂ ਨੇ ਵੀ ਥਰਮਲ ਦੇ 2 ਯੂਨਿਟ ਬੰਦ ਹੋਣ ਦਾ ਵਿਰੋਧ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਨੂੰ ਬੰਦ ਕਰ ਦਿੱਤਾ ਤਾਂ ਹਜ਼ਾਰਾਂ ਪਰਿਵਾਰਾਂ ਦੀ ਰੋਜ਼ੀ ਰੋਟੀ 'ਤੇ ਅਸਰ ਪਏਗਾ। ਜੋ ਵੀ ਹੁਣ ਇਹ ਸਰਕਾਰ ਨੇ ਨਵੇਂ ਫੈਸਲੇ ਦਿੱਤੇ ਆ ਕਾਰੋਬਾਰ ਬੰਦ ਕਰਨ ਦੇ, ਇੱਥੇ ਕਿਹਾ ਗਿਆ ਕਿ ਥਰਮਲ ਪਲਾਂਟ ਬੰਦ ਕਰ ਦਿੱਤਾ ਜਾਊਗਾ ਅਤੇ ਬਠਿੰਡੇ ਦੇ ਯੂਨਿਟ ਬੰਦ ਕਰ ਦਿੱਤੇ ਗਏ, ਦੋ ਯੂਨਿਟ ਇੱਥੇ ਬੰਦ ਹੋ ਗਏ ਆ। ਇਹ ਥਰਮਲ ਪਲਾਂਟ ਦੇ ਨਾਲ ਇੱਕ ਚਾਹ ਵਾਲੇ ਤੋਂ ਲੈ ਕੇ ਇੱਕ ਬੜੇ ਬਿਜ਼ਨਸਮੈਨ ਤੱਕ ਬੰਦੇ ਨਾਲ ਜੁੜੇ ਹੋਏ ਆ, ਬਹੁਤ ਦੁਕਾਨਾਂ ਵਾਲੇ ਆ ਸਾਡੇ ਜੋ ਜ਼ਿਮੀਂਦਾਰ ਹੁੰਦੇ ਆ, ਜਿਨ੍ਹਾਂ ਦਾ ਬਹੁਤ ਸਮਾਨ ਜਿਵੇਂ ਦੁੱਧ ਤੋਂ ਲੈ ਕੇ ਹੋਰ ਵੀ ਬਹੁਤ ਸਬਜ਼ੀਆਂ ਤੱਕ ਇੱਥੇ ਵਿੱਚ ਵਿਕਣ ਵਾਸਤੇ ਆਉਂਦਾ ਹੈ। ਜਦੋਂ ਤੱਕ ਇਹ ਥਰਮਲ ਪਲਾਂਟ ਚੱਲਦਾ ਉਦੋਂ ਤੱਕ ਸਾਡੀ ਰੋਜ਼ੀ ਰੋਟੀ ਚੱਲਦੀ ਆ। ਜੇ ਕੱਲ੍ਹ ਨੂੰ ਕਿਤੇ ਥਰਮਲ ਪਲਾਂਟ ਬੰਦ ਹੋ ਜਾਂਦਾ ਹੈ, ਸਰਕਾਰ ਆਪਣੀ ਨੀਤੀਆਂ ਮਾ ਕਾਮਯਾਬੀ ਹੋ ਜਾਂਦੀ ਆ, ਤਾਂ ਵੀ ਇਸਦਾ ਵੀ ਬਹੁਤ ਜ਼ਿਆਦਾ ਬੜਾ ਖਮਿਆਜ਼ਾ ਸਾਨੂੰ ਲੋਕਾਂ ਨੂੰ ਭੁਗਤਣਾ ਪੈ ਸਕਦਾ ਹੈ। ਅਤੇ ਉਹਦੇ ਵਿੱਚ ਅਸੀਂ ਵੀ ਅੱਗੇ ਤੋਂ ਜਿਹੜੇ ਸੰਘਰਸ਼ ਇਹ ਬਜਟ ਚਾਲੂ ਕੀਤਾ ਹੈ, ਇਹਨੂੰ ਚਾਲੂ ਰੱਖਣਾ ਜਦੋਂ ਤੱਕ ਇਹ ਸਾਡਾ ਆਪਣਾ ਥਰਮਲ ਪਲਾਂਟ